आ एक सूट तो मैं सवा के पा लिया, एक होर लेना, पैसे दे दो। जो माड़ा टाइम आउंदा ना सारे पास्यां तो ही आउंदा। ओए किनू बुलाउण लगे तू? थोड़े अपने ने मिल लो। नवी चीजा जी भाभी भज ला जिनी छेती भज होंदा चल। और रुक जा सट फेट ना खाली, मैनू पता की चलदा पिया। की चलदा पिया? कुछ भी नहीं चलदा पिया, मैं तो भाभी ना काम आई सी। बोल भाभी। हाँ हाँ पुत, तू कमे आई सी, किन्नी सोहनी है। सत श्रीकाल आंटी जी। हाँ जी हाँ जी मैं काम आई सी। मिंदो झूठ बोलन दी हुण कोई लोड़ नहीं, सारिआं नूं पता वी तू रांझे नूं हाँ कीती है, तां ही तां रांझा अपनी मम्मी ते भैण नूं तैनूं मिलाण लई लै के आया। किने हाँ कीती है? मेरे वल्ली तां साफ ना ना वी ना। जाओ उत्थे सारे जणे ना। नवी भैणे प्लीज करे चाचा चाची जी कोल ना गल ना करी। मेरी चाहे हाँ चाहे ना, पर ब्याह तो मेरा बापू जी की मर्जी नाल ही होना ना। आ सामने बैठा पुछ ला चाहे, मैं तैनू साफ कहता सी। दस हुण बोलना नहीं। हाँ हाँ साफ साफ क्या होया, पर जिहड़ी ना वाली गल कही है ना वह तो मैं सहमत नहीं हैगा। जे ना होंदी ना तो मेरा दिता हुआ सूट पा के थोड़ी होना सी। मिंदो पुत तू क्यों फिक्र करदी है, जदों भी रिश्ता जोड़ांगे ना तेरे सारे परिवार की सहमति नाले जोड़ांगे। साडे वल्लों तो हाँ ही आ, सानू तो तू पसंद ही आ। और जेड़ा धी पुत अपने माँ प्यो की इन्नी फिक्र करता वह किन्ना लायक धी पुत आ, और मैनू तो यही जी लायक नौ ही चाहिदी आ। वीरे मन गए थोड़ी पसंद नू, बाकी मैं मेकअप का कोर्स तो किया ही होया, थोड़ी सिंपल ब्यूटी ना मैं होर निखार देना। ओए तुरते फिरते ब्यूटी पार्लर हरेक थान पर ना अपनी एड जी ना दिया कर, तुसी गुस्सा ना करियो जी, ये कमली है। ओ कमली नहीं हैगी सियाणी आ, जेड़ा बंदा दिल की गल मूँह ते कह दे ना वह साफ दिल का होंदा, ते मैनू साफ दिल दे बंदे बहुत वधिया लगदे आ। थैंक यू सो मच भाभी। ओ मेरा मतलब मिंदो जी, मैं थोनू भाभी कह सकती हाँ ना? नहीं जिन्ना चिर मेरे घर दे हाँ नहीं करते उन्ना चिर तो बिल्कुल भी नहीं। ओए हुण नहीं दोबारा कहना, गुस्सा कर गई। मिंदो जी पहला तो मैं माफ़ी मंगदा कि मैं थोनू बिना पुछे सारे नू मैं लेके आ गया, पर ए तो बड़ा सबूत मैं कोई होर नहीं दे सकता कि मेरी माँ भैन तुहाडी भैन तुहाडा जीजा सारे बैठे हैं। जे थोड़े बापू जी हाँ करनगे तुसी फेर ही हाँ करे, जे ना करनगे तो ना सही, पर मैनू तू पसंद आ। आपां तां साफ कहता, साफ दिल का बंदा जो गल मूँह ते कह दिंदा ना ओह जिहा बंदा थोनू वधिया लगता है ना। पुत तू आ सूट पा के देव नू ए दसदा भी तैनू देव पसंद आ, एक सूट आह मैं भी लैके आई हाँ ये भी समा के पा ली, दसी तो भला तेरी सस तेनू पसंद है। मेरा मतलब तेरी होने वाली सस। ओ खुश है हुण करता तेरा काम है। चल साला तू केड़ा काम किया, आप मेहनत की है, हुणे दस फौजी बैंड करिए कि दूजा। ओ रजो मैनू गल तो दस की आ। वो तो हूँ नवी दसूगी आके, वह कहती सी मैं गल करनी है कोई आँदी आ आके दस दी आ। वो पता तो लगे की गल की आ। जे मैनू पता हुंदा तो मैं थोनू दस ना दिंदी, आँदी आके दस दी आ। लै आ गई नवी। कोई है तो नहीं घरे? ताया ताई जी घरे तो नहीं? की होया पुत घरे ही ने सारे? घरे ही ने। पिछे हो जाओ पिछे। फिर इदा करो तुसी अंदर चलो, मैं कोई गल करनी आ, इदा तो मैनू भी देख लेंगे। ਉਹ ਨਵੀਂ ਫੇਰ ਕੀ ਹੋ ਗਿਆ ਜੋ ਘਰੇ ਨੇ? ਉਹ ਤੂੰ ਗੱਲ ਤਾਂ ਦੱਸ। ਬਾਪੂ ਜੀ ਕੋਈ ਗੱਲ ਹੁੰਦੀ ਆ ਜੋ ਸਾਰਿਆਂ ਸਾਹਮਣੇ ਨਹੀਂ ਕਰਨੀ ਹੁੰਦੀ, ਤੁਸੀਂ ਅੰਦਰ ਚਲੋ ਪਹਿਲਾਂ।
ਉਹ ਪੁੱਤ ਦਰਵਾਜ਼ਾ ਕਾਹਤੋਂ ਬੰਦ ਕਰੀ ਜਾਂਦੀ ਆ ਕੀ ਹੋ ਗਿਆ ਡੈਡੀ ਪਹਿਲਾਂ ਤਾਂ ਹੌਲੀ ਬੋਲੋ ਕੋਈ ਗੱਲ ਸੁਣ ਲੂਗਾ ਉਹ ਕਿਹੜੀ ਗੱਲ ਸੁਣ ਲੂਗਾ ਪੁੱਤ ਟੈਨਸ਼ਨ ਨਾ ਵਧਾ ਮੈਨੂੰ ਤੂੰ ਗੱਲ ਦੱਸ ਮੈਨੂੰ ਕੀ ਆ ਮੈਂ ਮਿੰਦੂ ਨੂੰ ਬੁਲਾ ਕੇ ਲਿਆਉਣਾ ਪਤਾ ਕਿੰਨੇ ਖੁਸ਼ ਹੋਣਗੇ ਉਹ ਡੈਡੀ ਜੀ ਬਹਿ ਜਾਓ ਮਿੰਦੂ ਨੂੰ ਹੀ ਤਾਂ ਪਤਾ ਨਹੀਂ ਲੱਗਣਾ ਚਾਹੀਦਾ ਉਹਨੂੰ ਦੱਸਣਾ ਨਹੀਂ ਕਿ ਮੈਂ ਆਈ ਆ ਕਿਉਂ ਉਹਨੇ ਕਿਉਂ ਨਹੀਂ ਪਤਾ ਲੱਗਣਾ ਚਾਹੀਦਾ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿਉਂਕਿ ਗੱਲ ਹੀ ਮਿੰਦੂ ਦੀ ਆ ਜਿਹੜਾ ਮੇਰਾ ਦੋਸਤ ਨਹੀਂ ਹੈਗਾ ਜਿਹੜਾ ਮਿੰਦੂ ਨਾਲ ਵਿਆਹ ਕਰਾਉਣਾ ਚਾਹੁੰਦਾ ਉਹਦੀ ਗੱਲ ਕਰਨੀ ਆ ਉਹ ਪੁੱਤ ਫਿਰ ਤਾਂ ਮੈਂ ਸਾਰਿਆਂ ਨੂੰ ਬੁਲਾ ਹੀ ਲੈਣਾ ਆਪਾਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨੀ ਕਿਉਂਕਿ ਤੇਰੇ ਤਾਏ ਨੇ ਤਾਂ ਜਵਾਬ ਦੇ ਹੀ ਦਿੱਤਾ ਤਾਇਆ ਜੀ ਨੇ ਹੀ ਜਵਾਬ ਦਿੱਤਾ ਮਿੰਦੂ ਨੇ ਨਹੀਂ ਕਿਉਂਕਿ ਇਹਨਾਂ ਦਾ ਦੋਸਤ ਉਹ ਰਾਂਝਾ ਤੇ ਆਪਣੀ ਮਿੰਦੂ ਆਪਸ 'ਚ ਗੱਲ ਕਰਦੇ ਨੇ ਤੇ ਮਿਲਦੇ ਵੀ ਨੇ ਡੈਡ ਜੀ ਮੈਨੂੰ ਮਾਫ਼ ਕਰ ਦਿਓ ਮੈਨੂੰ ਪਹਿਲਾਂ ਹੀ ਤੁਹਾਨੂੰ ਦੱਸ ਦੇਣਾ ਚਾਹੀਦਾ ਸੀ ਪਰ ਇਹਨਾਂ ਨੇ ਮੈਨੂੰ ਦੱਸਣ ਹੀ ਨਹੀਂ ਦਿੱਤਾ ਇਹ ਤਾਂ ਮੈਨੂੰ ਹੁਣ ਵੀ ਮਨਾ ਕਰਦੇ ਸੀ ਪਰ ਫਿਰ ਮੈਂ ਇਹਨਾਂ ਨੂੰ ਸਮਝਾਇਆ ਕਿ ਮੈਨੂੰ ਆਪਣੇ ਮਾਂ ਪਿਓ ਨੂੰ ਤਾਂ ਦੱਸਣਾ ਹੀ ਪੈਣਾ ਤੇ ਤੁਹਾਨੂੰ ਪਤਾ ਮਿੰਦੂ ਅੱਜ ਵੀ ਉਹ ਮੁੰਡਾ ਰਾਂਝਾ ਉਹਨੂੰ ਮਿਲ ਕੇ ਆਈ ਆ ਤੇ ਉਹ ਮੁੰਡੇ ਨੇ ਆਪਣੀ ਮਾਂ ਤੇ ਭੈਣ ਨੂੰ ਵੀ ਉਹਦੇ ਨਾਲ ਮਿਲਾਤਾ ਹਾਏ ਓਏ ਰੱਬਾ ਤੂੰ ਤਾਂ ਥੱਲੇ ਹੀ ਆ ਜਾ ਕਿੰਨੀ ਨਿੱਕੀ ਆ ਉਹਦੀ ਤੇਜ ਨਿਕਲੀ ਨਾਲੇ ਉਹਦੇ ਪਿਓ ਦਾ ਸੁਭਾਅ ਉਹਨੂੰ ਪਤਾ ਆ ਕਿੰਨਾ ਕੱਬਾ ਆ ਤੇ ਤਾਂ ਵੀ ਆਹ ਚੱਜ ਕਰਦੀ ਆ ਮੰਮੀ ਪਲੀਜ਼ ਤੁਸੀਂ ਕਿਸੇ ਕੋ ਗੱਲ ਨਾ ਕਰਿਓ ਤਾਇਆ ਜੀ ਕੋਲ ਵੀ ਨਹੀਂ ਮਿੰਦੂ ਨੇ ਤਾਂ ਮੈਨੂੰ ਮਨਾ ਕੀਤਾ ਸੀ ਕਿ ਮੈਂ ਤੁਹਾਡੇ ਨਾਲ ਵੀ ਗੱਲ ਨਾ ਕਰਾਂ ਪਰ ਤੁਸੀਂ ਆਪ ਹੀ ਦੱਸੋ ਮੈਂ ਆਪਣੇ ਮਾਂ ਪਿਓ ਤੋਂ ਕਿਵੇਂ ਗੱਲ ਲੁਕੋ ਸਕਦੀ ਹਾਂ ਕਿਵੇਂ ਏਡਾ ਵੱਡਾ ਝੂਠ ਬੋਲ ਸਕਦੀ ਹਾਂ ਉਹ ਤਾਂ ਠੀਕ ਆ ਪਰ ਕਿੰਨੀ ਵੱਡੀ ਗੱਲ ਆ ਉਹਦੀ ਮਾਂ ਨਾਲ ਤਾਂ ਗੱਲ ਕਰਨੀ ਪੈਣੀ ਆ ਕੱਲ ਨੂੰ ਕੋਈ ਹੋਰ ਗੱਲ ਹੋ ਗਈ ਕੋਈ ਵੱਡੀ ਗੱਲ ਹੋ ਗਈ ਉਹਦੀ ਮਾਂ ਤਾਂ ਕਹੂ ਤੁਹਾਨੂੰ ਪਤਾ ਸੀ ਤੇ ਤੁਸੀਂ ਸਾਨੂੰ ਦੱਸਿਆ ਨਹੀਂ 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 ਮੰਮੀ ਤੁਸੀਂ ਉਧਰ ਕੋਈ ਗੱਲ ਨਹੀਂ ਕਰਨੀ ਹੈਗੀ ਗੱਲ ਕਿਉਂ ਨਹੀਂ ਕਰਨੀ ਪੁੱਤ ਜੇ ਕੱਲ ਨੂੰ ਕੋਈ ਚੰਨ ਚਾੜਦਾ ਫੇਰ ਮੰਮੀ ਕੋਈ ਚੰਨ ਨਹੀਂ ਚੜਦਾ ਮਿੰਦੂ ਤਾਂ ਆਪ ਰਾਂਝੇ ਨੂੰ ਬਾਰ ਬਾਰ ਕਹੀ ਜਾਂਦੀ ਆ ਕਿ ਜਦ ਤੱਕ ਮੇਰਾ ਬਾਪੂ ਹਾਂ ਨਹੀਂ ਕਰਦਾ ਮੇਰਾ ਬਾਪੂ ਵਿਆਹ ਲਈ ਨਹੀਂ ਮੰਨਦਾ ਮੈਂ ਵਿਆਹ ਨਹੀਂ ਕਰਾਉਣਾ ਓਏ ਉਹਦੇ ਬਾਪੂ ਨੇ ਤਾਂ ਨਾ ਕਰਤੀ ਉਹ ਹੋਰ ਕੀ ਰਹਿ ਗਏ ਸੁਣਨ ਨੂੰ ਉਹ ਕਿਹੜੇ ਹਿਸਾਬ ਨਾਲ ਉਹਨੂੰ ਅੱਜ ਮਿਲਣ ਗਈ ਆ ਡੈਡੀ ਜੀ ਕੀ ਪਤਾ ਮਿੰਦੂ ਨੂੰ ਨਾ ਬਾਰੇ ਪਤਾ ਹੀ ਨਾ ਹੋਵੇ ਵੈਸੇ ਵੀ ਉਹਦੀ ਭਾਬੀ ਗਗਨ ਉਹਦੇ ਨਾਲ ਸੀ ਤੇ ਜੇ ਭਾਬੀ ਨਾਲ ਸੀ ਤਾਂ ਭਰਾ ਨੂੰ ਵੀ ਤਾਂ ਪਤਾ ਹੀ ਹੋਊਗਾ ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਪਿਆ ਅਮਰ ਤੇ ਗਗਨ ਨੂੰ ਸਾਰਾ ਕੁਝ ਪਤਾ ਉਹ ਤਾਂ ਵੀ ਨਹੀਂ ਰੋਕਦੇ ਪਏ ਜੇ ਉਹਨਾਂ ਨੂੰ ਪਤਾ ਹੀ ਆ ਤਾਂ ਆਪਾਂ ਵੀ ਕੀ ਕਰ ਸਕਦੇ ਹਾਂ ਜੇ ਕੱਲ ਕੱਲ ਨੂੰ ਕੋਈ ਗੱਲ ਹੋ ਗਈ ਨਾ ਆਪਾਂ ਤਾਂ ਸਾਫ਼ ਹੀ ਮੁੱਕਰ ਜਾਣਾ ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਸਾਨੂੰ ਨਹੀਂ ਪਤਾ ਕਿਹੋ ਜਿਹਾ ਮੁੰਡਾ ਆ ਮੰਮੀ ਮੁੰਡਾ ਬਹੁਤ ਵਧੀਆ ਪਰਿਵਾਰ ਵੀ ਬਹੁਤ ਵਧੀਆ ਉਹਦੀ ਗਾਰੰਟੀ ਮੈਂ ਲੈਣਾ ਮਿੰਦੂ ਨੂੰ ਪੂਰਾ ਖੁਸ਼ ਰੱਖਣਗੇ ਉਹ ਪੁੱਤ ਤੂੰ ਤਾਂ ਮੁੰਡੇ ਦੇ ਪਰਿਵਾਰ ਦੀ ਗਾਰੰਟੀ ਲੈਣਾ ਪਰ ਅਸੀਂ ਮਿੰਦੂ ਦੇ ਪਿਓ ਦੀ ਗਾਰੰਟੀ ਨਹੀਂ ਲੈਂਦੇ ਉਹ ਤਾਂ ਉਹੀ ਦਿਮਾਗ 'ਚ ਕਿਆ ਰਹਿੰਦਾ ਤੇ ਆਹ ਗੱਲ ਜਦੋਂ ਪਤਾ ਲੱਗੀ ਤਾਂ ਪਤਾ ਨਹੀਂ ਕੀ ਕੁਛ ਕਰੂਗਾ ਇੱਥੇ ਤਾਂ ਮਿੰਦੂ ਨੇ ਗਲਤੀ ਕਰਤੀ ਉਹਨੇ ਇੱਕ ਵਾਰ ਨਹੀਂ ਸੋਚਿਆ ਆਪਣੀ ਮਾਂ ਬਾਰੇ ਜਿਹੜੀ ਬਿਨਾਂ ਕਿਸੇ ਗੱਲ ਤੋਂ ਛਿੱਤਰ ਖਾਂਦੀ ਰਹਿੰਦੀ ਹੈ ਤੇ ਉਹਦੇ ਪਿਓ ਨੂੰ ਜਦੋਂ ਪਤਾ ਲੱਗਿਆ ਤੇ ਉਹ ਬਖਸ਼ ਦੋ ਉਹਨੂੰ ਰੱਜੋ ਜਿਵੇਂ ਨਵੀਂ ਮੇਰੀ ਧੀ ਆ ਨਾ ਮਿੰਦੂ ਵੀ ਮੇਰੀ ਧੀ ਆ ਜੇ ਆਪਾਂ ਬਾਪੂ ਨਾਲ ਗੱਲ ਨਹੀਂ ਨਾ ਕਰ ਸਕਦੇ ਤਾਂ ਮਿੰਦੂ ਨਾਲ ਗੱਲ ਕਰ ਹੀ ਸਕਦਾ ਉਹਨੂੰ ਮੈਂ ਸਮਝਾ ਕੇ ਦੇਖਦਾ ਉਹ ਮੇਰੀ ਗੱਲ ਕਦੇ ਨਹੀਂ ਮੋੜੂਗੀ ਕੋਈ ਲੋੜ ਨਹੀਂ ਗੱਲ ਕਰਨ ਦੀ ਅੱਗੇ ਗੱਲਾਂ ਕਰਕੇ ਬੜੇ ਇਨਾਮ ਲੈ ਲੈਣੇ ਨਾਲੇ ਉਦਣ ਵੀਰ ਜੀ ਨੇ ਕੀ ਕਿਹਾ ਸੀ ਕਿ ਆਪੋ ਆਪਣੇ ਫੈਸਲੇ ਆਪ ਲਵੋ ਨਾਲੇ ਜੇ ਮਿੰਦੂ ਨਾਲ ਗੱਲ ਕਰੂੰਗੇ ਤਾਂ ਕੁੜੀਆਂ 'ਚ ਫਰਕ ਨਹੀਂ ਪਊਗਾ ਨਾਲੇ ਮਿੰਦੂ ਸੋਚੂਗੀ ਨਹੀਂ ਕਿ ਚਾਚਾ ਜੀ ਨੂੰ ਕਿੱਥੋਂ ਪਤਾ ਚੱਲਿਆ ਨਾਲੇ ਤੁਸੀਂ ਵਿੱਚ ਚੌਧਰੀ ਨਾ ਬਣੋ ਜੇ ਭਰਜਾਈ ਨੂੰ ਪਤਾ ਭਰਾ ਨੂੰ ਪਤਾ ਤੇ ਮਾਂ ਨੂੰ ਵੀ ਤਾਂ ਪਤਾ ਹੀ ਹੋਣਾ ਆ ਜਗ ਘੁੰਮਿਆ ਥਰ ਜੈਸਾ ਨਾ ਕੋਈ ਮੰਮੀ ਮੈਨੂੰ ਸਹੀ ਸਹੀ ਦੱਸ ਤੈਨੂੰ ਮਿਲ ਕੇ ਕਿੱਦਾਂ ਦਾ ਲੱਗਿਆ ਉਹ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਕੁੜੀ ਵੀ ਸੋਹਣੀ ਆ ਨਾਲੇ ਮਾਂ ਪਿਓ ਦੀ ਇੱਜ਼ਤ ਕਰਨ ਵਾਲੀ ਆ ਮੈਂ ਉਹਨੂੰ ਸਮਝਾ ਦੂੰਗਾ ਕਿ ਸਾਡੇ ਘਰੇ ਨਾ ਮਾਂ ਦੀ ਨਾ ਭੈਣ ਦੀ ਕੋਈ ਇੱਜ਼ਤ ਨਹੀਂ ਕਰਨੀ ਜਿਹੜਾ ਕੁਛ ਕਹਿਣਾ ਨਾ ਕਹਿ ਦੀ ਇਹ ਵੀ ਕਹਿ ਦੀ ਵੀ ਤੇਰੀ ਵੀ ਇੱਜ਼ਤ ਨਾ ਕਰੇ ਇਹ ਵੀ ਕਹਿ ਦੀ ਵੀ ਰਸੋਈ 'ਚ ਰੋਟੀ ਰੁਟੀ ਨਹੀਂ ਲਾਉਣੀ ਮੇਰੀ ਮਾਂ ਹੀ ਲਾ ਲਿਆ ਕਰੂਗੀ ਹਾਂ ਸਹੀ ਕਿਹਾ ਤੁਸੀਂ ਐਂ ਕਰਨਾ ਆਪਾਂ ਰੋਟੀ ਤੁਸੀਂ ਲਾਇਆ ਕਰਿਓ ਪੁੱਛ ਪੁੱਛ ਇਹ ਲਾ ਲਿਆ ਕਰੂਗੀ ਮੇਰੀ ਘਰਵਾਲੀ ਤਾਂ ਬਹਿ ਕੇ ਆਰਾਮ ਦੇ ਨਾਲ ਲੱਤ ਲੱਤ ਰੱਖ ਕੇ ਸਿਰ ਖਾਇਆ ਕਰੂਗੀ ਕੰਮ ਕੁੰਮ ਕੋਈ ਨਹੀਂ ਕਰਨਾ ਉਹਨੇ ਪਹਿਲਾਂ ਦੱਸਦਾ ਮੈਂ ਟੁੱਟ ਜਾਣਿਆ ਉਹ ਲੱਤ 'ਤੇ ਲੱਤ ਧਰ ਕੇ ਬੈਠੂਗੀ ਅਤੇ ਮੈਂ ਬੈਠੂੰਗੀ ਮੈਂ ਤਾਂ ਨੌਂ ਦਾ ਸੁੱਖ ਲੈਣਾ ਵਾਹ ਕੰਮ ਕਰਾ ਕੇ ਸੁੱਖ ਮਿਲਦੇ ਨੇ ਨੂੰਹਾਂ ਦੇ ਉਹ ਮੰਮੀ ਘਰਵਾਲੀ ਲੈ ਕੇ ਆਉਣੀ ਆ
ਕੰਮ ਵਾਲੀ ਨਹੀਂ ਲੈ ਕੇ ਆਉਣੀ। ਇਹ ਤਾਂ ਹੁਣੇ ਬਦਲ ਗਿਆ, ਹੁਣੇ ਉਹਦੇ ਵੱਲ ਦੀਆਂ ਗੱਲਾਂ ਕਰਨ ਲੱਗ ਗਿਆ। ਮੈਨੂੰ ਤਾਂ ਲੱਗਦਾ ਵਿਆਹ ਕਰਾ ਕੇ ਇਹਨੇ ਮਾਂ ਨੂੰ ਭੁੱਲ ਜਾਣਾ। ਮੰਮੀ ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ, ਤੁਹਾਨੂੰ ਕਿਵੇਂ ਭੁੱਲ ਸਕਦਾ? ਉਹ ਮੈਂ ਤਾਂ ਮਜ਼ਾਕ ਕਰਦਾ, ਹੱਸਦਾ ਸੀ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਅੱਗੇ ਤੋਂ ਨਹੀਂ ਬੋਲਦਾ। ਉਹ ਮੈਂ ਵੀ ਮਜ਼ਾਕ ਹੀ ਕਰਦੀ ਸੀ ਪੁੱਤਰ, ਮੈਂ ਤਾਂ ਤੈਨੂੰ ਟੋਂਦੀ ਸੀ ਵੀ ਤੂੰ ਅੱਗਿਓਂ ਕੀ ਜਵਾਬ ਦਿੰਦਾ ਮੈਨੂੰ। ਵੀਰੇ ਨਾਲੇ ਭਾਬੀ ਦੇ ਆਏ ਤੇ ਨਾ ਮੈਂ ਉਹਨੂੰ ਥਰੈਡਿੰਗ ਸਿਖਾ ਦੇਣੀ ਆ, ਫਿਰ ਉਹ ਮੇਰੀ ਥਰੈਡਿੰਗ ਕਰਿਆ ਕਰੂਗੀ ਨਾ। ਫਿੱਟੇ ਮੂੰਹ ਤੇਰੇ, ਮੈਂ ਤੇਰੀ ਭਾਬੀ ਲੈ ਕੇ ਆਉਣੀ ਆ, ਕਬੂਤਰੀ ਨਹੀਂ ਲੈ ਕੇ ਆਉਣੀ। ਮੂੰਹ 'ਚ ਲੈ ਕੇ ਧਾਗਾ, ਐਂ ਕਰਦੀ ਫਿਰੇ, ਐਂ ਕਰਦੀ ਫਿਰੇ। ਆ ਦੇਖ ਲਾ ਮੰਮੀ, ਮੇਰੇ ਪ੍ਰੋਫੈਸ਼ਨ ਤੇ ਗੱਲ ਕਰਕੇ ਗਿਆ, ਸਾਨੂੰ ਕਬੂਤਰੀਆਂ ਦੱਸਦਾ ਨਾ ਆਪ ਕੀ ਆ ਕੌਂ ਜਿਹਾ। ਨੀ ਮਜ਼ਾਕ ਕਰਦਾ, ਤੂੰ ਹੀ ਗੁੱਸਾ ਕਰਕੇ ਬਹਿ ਜਾਂਦੀ ਆ। ਉਹ ਪਤਾ ਮੰਮੀ ਮੈਨੂੰ ਕਿ ਵੀਰਾ ਮਜ਼ਾਕ ਕਰਦਾ, ਉਹ ਇਹ ਤਾਂ ਸਾਡੇ ਭੈਣ ਭਰਾਵਾਂ ਦੇ ਲੜਨ ਦਾ ਬਹਾਨਾ। ਵੀਰੇ ਨੂੰ ਮੈਂ ਪਹਿਲੀ ਵਾਰ ਇੰਨਾ ਖੁਸ਼ ਦੇਖਿਆ, ਪਰ ਮੈਨੂੰ ਇੱਕ ਗੱਲ ਦੀ ਚਿੰਤਾ, ਜੇ ਬਿੰਦੋ ਦੇ ਘਰ ਦੇ ਨਾ ਮੰਨੇ ਫੇਰ। ਅਮਰ ਮੇਰੀ ਗੱਲ ਸੁਣ ਲਓ ਧਿਆਨ ਨਾਲ, ਆਪਾਂ ਉੱਥੇ ਜਾ ਕੇ ਪ੍ਰੋਪਰਟੀ ਦੀ ਕੋਈ ਗੱਲ ਨਹੀਂ ਕਰਨੀ, ਨਾ ਹੀ ਭੂਆ ਨੂੰ ਇਹ ਦੱਸਣਾ ਵਾ ਕਿ ਕੋਠੀਆਂ ਦੀ ਜਗ੍ਹਾ ਉਹਨਾਂ ਦੇ ਨਾਂ ਬੋਲਦੀ ਹੈ। ਲੈ ਦੱਸ, ਉਹ ਜੇ ਇਹ ਸਾਰਾ ਕੁਛ ਨਹੀਂ ਕਹਿਣਾ ਭੂਆ ਨੂੰ ਤਾਂ ਫਿਰ ਭੂਆ ਕੋਲ ਟਿੰਡੇ ਲੈਣ ਚੱਲੇ ਆ। ਉਹ ਜੇ ਇਹ ਸਾਰੀਆਂ ਗੱਲਾਂ ਦੱਸੂਗਾ ਤਾਂ ਹੀ ਤਾਂ ਭੂਆ ਪੇਪਰਾਂ ਤੇ ਸਾਈਨ ਕਰਨ ਲਈ ਮੰਨੂਗੀ। ਓਹੋ, ਉਹ ਮੈਂ ਪਹਿਲੀ ਵਾਰ ਮਿਲਣ ਚੱਲੀ ਆ ਭੂਆ ਨੂੰ, ਪਹਿਲੀ ਵਾਰ ਗੱਲ ਕਰਨ ਤੇ ਥੋੜੀ ਨਾ ਭੂਆ ਮੰਨ ਜੂਗੀ, ਉਹ ਏਦਾਂ ਤਾਂ ਕੰਮ ਖਰਾਬ ਹੋਊ। ਉਹ ਕੋਈ ਕੰਮ ਖਰਾਬ ਨਹੀਂ ਹੁੰਦਾ, ਮੈਂ ਭੂਆ ਨੂੰ ਸਾਫ਼ ਸਾਫ਼ ਕਹਿ ਦੇਣਾ ਕਿ ਭੂਆ ਜੀ ਕੋਠੀ ਵਾਲੀ ਜਗ੍ਹਾ 'ਚ ਅਸੀਂ ਰਹਿਣਾ, ਦੇਖੀ ਫਿਰ ਭੂਆ ਨੇ ਤਰਸਿਆ ਖਾ ਕੇ ਨਾ ਆਪਣੇ ਆਪ ਸਾਈਨ ਕਰ ਦੇਣੇ ਆ। ਉਹ ਤੁਹਾਡੇ ਦਿਮਾਗ 'ਚ ਕੋਈ ਗੱਲ ਨਹੀਂ ਪੈਂਦੀ ਹੈਗੀ, ਹੋਰ ਉੱਥੇ ਜਾ ਕੇ ਬੋਲ ਦੋਗੇ। ਗੱਡੀ ਰੋਕੋ ਸਾਈਡ ਤੇ, ਰੋਕੋ ਗੱਡੀ। ਉਹ ਰੋਡ ਤੇ ਰੋਕ ਲਾ। ਰੋਕੋ ਤੁਸੀਂ ਗੱਡੀ, ਰੋਕੋ। ਉਹ ਰੋਕਦਾ, ਲੈ ਰੋਕਤੀ, ਹੁਣ ਦੱਸ ਕੀ ਗੱਲ ਆ? ਜਿਹੜੀ ਗੱਲ ਮੈਂ ਕਹਿਣ ਲੱਗੀ ਆ ਨਾ ਉਹ ਪੱਲੇ ਬੰਨ ਲਓ, ਕੋਈ ਗੱਲ ਨਹੀਂ ਕਰਨੀ ਭੂਆ ਨੂੰ ਕੋਲ ਪ੍ਰੋਪਰਟੀ ਬਾਰੇ ਨਾ ਸਾਈਨਾਂ ਬਾਰੇ। ਉਹ ਮੈਂ ਪਹਿਲੀ ਵਾਰ ਭੂਆ ਨੂੰ ਮਿਲਣ ਚੱਲੀ ਆ, ਜਦੋਂ ਦੂਜੀ ਵਾਰੀ ਮਿਲਾਂਗੇ ਨਾ ਉਦੋਂ ਗੱਲ ਕਰਾਂਗੇ। ਉਹ ਨਹੀਂ ਤਾਂ ਉਹਨਾਂ ਨੇ ਸਾਫ਼ ਸਾਫ਼ ਸਮਝ ਜਾਣਾ ਵੀ ਇਹ ਕੋਈ ਮਿਲਣ ਮੁਲਣ ਨਹੀਂ ਆਏ, ਇਹ ਤਾਂ ਸੈਨ ਹੀ ਕਰਾਉਣ ਆਏ ਨੇ। ਤੇ ਦੂਜੀ ਵਾਰ ਮਿਲੇ ਤੇ ਆਪਾਂ ਭੂਆ ਨੂੰ ਇਹ ਕਹਿਣਾ ਵੀ ਜਿਹੜੀਆਂ ਕੋਠੀਆਂ ਨੇ ਨਾ ਉਹ ਭੂਆ, ਚਾਚਾ ਜੀ ਤੇ ਬਾਪੂ ਤਿੰਨਾਂ ਦੇ ਨਾਂ ਤੇ ਬੋਲਦੀਆਂ। ਉਹ ਜੇ ਭੂਆ ਨੂੰ ਪਤਾ ਲੱਗ ਗਿਆ ਨਾ ਵੀ ਕੱਲੀ ਦੇ ਨਾਂ ਤੇ ਨੇ, ਉਹਨੇ ਤਾਂ ਅੜ ਜਾਣਾ, ਫੇਰ ਨੀ ਉਹਨੇ ਸਾਈਨ ਸੂਨ ਕਰਨੇ। ਉਹ ਹੋਰ ਤਾਂ ਹੋਰ, ਆਪਾਂ ਭੂਆ ਨੂੰ ਨਾਲ ਇਹ ਵੀ ਕਹਿ ਦਾਂਗੇ ਵੀ ਬਾਪੂ ਜੀ ਨੇ ਕਿਹਾ ਵਾ ਜੇ ਸਾਡੇ ਨਾਲ ਵਰਤਣਾ ਨਾ ਤਾਂ ਸਾਈਨ ਕਰ ਦੇ। ਪਰ ਗਗਨ, ਭੂਆ ਨੂੰ ਕਿਹੜਾ ਪਤਾ ਕਿ ਬਾਪੂ ਜੀ ਨੂੰ ਪਤਾ ਆਪਾਂ ਭੂਆ ਨੂੰ ਮਿਲਦੇ ਆ? ਉਹਦਾ ਵੀ ਹੱਲ ਹੈਗਾ, ਆਪਾਂ ਭੂਆ ਨੂੰ ਕਹਿ ਦਾਂਗੇ ਵੀ ਸਾਹਿਬ ਦਾ ਰੌਲਾ ਪੈਣ ਤੋਂ ਬਾਅਦ ਬਾਪੂ ਜੀ ਨੂੰ ਸਾਰਾ ਕੁਛ ਪਤਾ ਲੱਗ ਗਿਆ ਵੀ ਆਪਾਂ ਭੂਆ ਨੂੰ ਮਿਲਦੇ ਆ। ਹੁਣ ਆਪਾਂ ਉੱਥੇ ਜਾ ਕੇ ਕੋਈ ਗੱਲ ਨਹੀਂ ਕਰਨੀ ਹੈਗੀ ਜਗ੍ਹਾ ਬਾਰੇ, ਖਿਆਲ ਰੱਖਿਓ। ਹੁਣ ਚਲੋ ਸਿੱਧਾ ਭੂਆ ਘਰੇ। ਜਿਵੇਂ ਤੁਸੀਂ ਕਹੋ, ਚਲੋ ਫਿਰ ਭੂਆ ਘਰੇ। ਲੈ ਵੀ ਚੱਲ, ਭੂਆ ਦਾ ਘਰ ਆ ਗਿਆ, ਉੱਤਰ। ਆਇਆ ਗਗਨ? ਹਾਂਜੀ, ਦੱਸੋ ਕਿਹਨੂੰ ਮਿਲਣਾ? ਅਸੀਂ ਆਪਣੀ ਭੂਆ ਨੂੰ ਮਿਲਣ ਆਏ ਹਾਂ ਜੀ, ਇਹ ਘਰ ਉਹਨਾਂ ਦਾ ਹੀ ਹੈ। ਕੀ ਬਕਵਾਸ ਕਰੀ ਜਾਂਦੇ ਹੋ, ਕਿਹੜੀ ਭੂਆ? ਮੇਰਾ ਘਰ ਹੈ, ਮੈਂ ਰਹਿਣੀ ਹਾਂ ਇੱਥੇ। ਆਹ ਗੱਲ ਕਰਨ ਦਾ ਤਰੀਕਾ ਕਿਹੜਾ ਹੋਇਆ ਜੀ? ਤੁਹਾਨੂੰ ਮੈਂ ਇੱਥੇ ਪਹਿਲੀ ਵਾਰ ਦੇਖਿਆ, ਤੁਸੀਂ ਹੈਗੇ ਕੌਣ ਮੈਨੂੰ ਇਹੀ ਨਹੀਂ ਪਤਾ? ਨਾਲੇ ਇਹ ਘਰ ਪਰਮਿੰਦਰ ਕੌਰ ਦਾ, ਮੇਰੀ ਭੂਆ ਦਾ। ਅੱਛਾ, ਤੁਸੀਂ ਉਹਦੀ ਗੱਲ ਕਰਦੇ ਹੋ ਜਿਹੜੀ ਪਹਿਲੇ ਰਹਿੰਦੀ ਸੀ ਇੱਥੇ, ਉਹਨੇ ਹੁਣ ਇੱਥੋਂ ਜਾ ਚੁੱਕੀ ਹੈ। ਮੁੜ ਕੇ ਮੈਨੂੰ ਤੰਗ ਨਾ ਕਰਿਓ, ਦੁਬਾਰਾ ਨਾ ਆਇਓ ਇੱਥੇ। ਇਹ ਕਿੱਦਾਂ ਹੋ ਸਕਦਾ, ਭੂਆ ਦੇ ਘਰੇ ਆਏ ਆ ਤੇ ਗੇਟ ਕੋਈ ਹੋਰ ਖੋਲਦੀ ਪਈ ਆ? ਭੂਆ ਕਿੱਥੇ ਚਲੀ ਗਈ? ਉਹ ਤੁਹਾਡੇ ਕੋਲ ਭੂਆ ਦਾ ਨੰਬਰ ਤਾਂ ਹੋਊਗਾ, ਫੋਨ ਕਰੋ ਭੂਆ ਨੂੰ। ਹਾਂ, ਭੂਆ ਨੂੰ ਫੋਨ ਕਰਦਾ ਮੈਂ।
अमर का फोन? अज तो अमर ने घरे आना सी मिलन वास्ते, हुण मैं की करा, की जवाब दवा, की कहा? हाय रब्बा, तू मैनू किदां दे हालातां विच लिया के खड़ा करता। मैं तो उन्हां दे चाह भी पूरे नहीं कर सकती। नहीं नहीं, मैं नहीं गल कर सकती। भूआ ने फोन ही नहीं चुकिया। भूआ ने फोन नहीं चुकिया, तुसी साहिब नूं फोन करके देखो। ना पुत, फोन ना चक्की, तेरी मां तो जवाब नहीं दे होने। पर मम्मी, ए ता अपने ही ने। आज तो बाद अपना कोई नहीं है, याद रखी, अपना सिर्फ एक कोई रिश्तेदार है। कौन? अपना सब कुछ, तू मेरा पिता, तू है मेरा माता।